हाँ जी स्वागत है जी तुहाडा सारे ना साडे यूट्यूब चैनल एग्जाम स्टडी विद जॉब अलर्ट ते। सो अज्ज दीआं नवीआं असामीआं नवें इश्तिहार बारे जानकारी तुहानूं देवांगे। इस तों इलावा जो भी अगे नो अपडेट्स आईआं ने उह जानकारी भी तुहानूं इस वीडियो दे विच शेयर करांगे। सो चैनल नूं सबसक्राइब ते बैल आइकॉन आल ते प्रेस जरूर कर लिओ तां तुहानूं हर एक अपडेट समय सिर मिलदी रहे। तां शेयर करदे हां जी पूरी जानकारी। तां पहली पोस्ट नूं जानकारी तुहाडे नाल शेयर करदे हां। ऑफिस ऑफ द डिस्ट्रिक्ट सैशन जज रूपनगर, इस डिस्ट्रिक्ट दे विच जिहड़ियां पोस्ट आईयां ने। सो 7/10/2021 शाम के 5 बजे तो पहला पहला तुसीं अप्लाई कर सकते हो। सो जिहदे विच प्रोसैस सर्वर PN अते स्वीपर रेगुलर बेस इहदियां पोस्टां ने जिहड़ियां आउट कीतियां गईयां ने। बाकी तुहानूं एलीजिबिलिटी क्राइटेरिया दिखा दिंदे इहदे विच। सो सब तो पहला प्रोसैस सर्वर है, 6 पोस्टां ने जिहदे विच ESM दीआं 2 ने, SC दी 1 है, BC दी 2 है ते हैंडीकैप्ट दी 1 पोस्ट है। बाकी पे स्केल जिहड़ा 5900 तों लैके 10680 प्लस 1800 ग्रेड पीरियड दित्ता जाएगा। बाकी गवर्नमेंट दे लैटर नंबर इन्हां ने डेट जिहड़ी मैनशन कीती हुई है। एजुकेशन क्वालिफिकेशन दी गल करिए तां 10वीं पास होना जरूरी है ते पंजाबी सब्जैक्ट तुहाडा पास कीता होना लाजमी है। एज लिमिट है जी 18 साल तो लैके 35 साल तक है। 18 तो घट नहीं होनी चाहिए, 35 तो ज़्यादा नहीं होनी चाहिए। बाकी जो भी कास्ट में जी छूट दी जाती है वो ये मिलेगी। अगे PN दी तो 8 पोस्टा ने PN दी, ESM दी 3 ने, ESM BC दी 1 है, फ्रीडम फाइटर दी 1 पोस्ट है, स्पोर्ट्समैन दी 1 है, स्पोर्ट्समैन SC दी 1 पोस्ट है, हैंडीकैप्ट दी 1 पोस्ट है। 5900 तो लैके 10680 पे स्केल आई डी दी जाएगी। इस तो अलावा 1650 ग्रेड पे, बाकी सरकार का जो लैटर नंबर है पे स्केल का जो भी बनती होगी वो दी जाएगी। बाकी ये क्वालिफिकेशन जी मिडल स्टैंडर्ड है और पंजाबी सब्जैक्ट की तुहानू नॉलेज है जी होनी चाहिए है। एज लिमिट है जी 18 साल तो लैके 35 साल तक है। बाकी जो सरकार के रूल होंगे ने उस हिसाब न जिस कास्ट में जिनी छूट मिलती है वो दी जाएगी। इस तो बाद स्वीपर यदि 2 पोस्टा ने जो SC कास्ट दियाँ ने यानी कि शड्यूल कास्ट दियाँ, पे स्केल 5900 तो लैके 10680 प्लस 1650 ग्रेड पे। ये क्वालिफिकेशन जी मिडल स्टैंडर्ड मंगी गई है और पंजाबी सब्जैक्ट जो नॉलेज होनी चाहिए है। एज लिमिट 18 साल तो लैके 35 साल तक है। बाकी जिस भी कास्ट नूं रिलैक्सेशन मिलती है एज दे विच वो दित्ती जाएगी। सो इहदे लई तुसीं जिहड़ा 7/10/2021 तक अप्लाई कर सकते हो शाम के 5 बजे तो पहला पहला। इस तों बाद जो भी तुहाडे फार्म होणगे उह बेचारे नहीं जाणगे, रद्द मन्ने जाणगे। सो इह जिले दे विच तुसीं फार्म भर के दे सकते हो। तुहाडे जिले विच इहनां दा दफ्तर होएगा हाई कोर्ट दे विच, तां उत्थे रूम हुंदा है, पता कर लिओ किसी तों ज़्यादा नूं पता होना तां उत्थे तुसीं सवा फार्म भर के जमा करवा सकते हो जां फिर ऑनलाइन भी भर के जमा करवा सकते हो। सो बाकी इन्हां ने इंटरव्यू भी मैनशन की है, कल्ले इंटरव्यू होएगी। स्वीपर दी इंटरव्यू जी 18/10/2021 तो 19/10/2021 दे विच होएगी। प्रोसैस सर्वर अते PN दी इंटरव्यू जी 25/10/2021 नूं होएगी। सो इहदे हिसाब नाल जिहड़ा तुहाडी सिलेक्शन है की जाएगी, सिर्फ इंटरव्यू होंदी है। इस तो बाद इस पोस्ट जिहड़ा रेगूलर भी कर दिता जाता है। सो बाकी जिहड़ा फार्म भर के तुसीं इन्होंने परफॉर्मा दिता होना तो आ फार्म हुंदा है, इह तुहाडी पासपोर्ट साइज फोटो लगेगी, तुहाडा नेम, तुहाडा फादर नेम जां हसबेंड नेम, तुहाडी डेट ऑफ बर्थ, तुहाडा परमानेंट एड्रैस आ गया, तुहाडा कंटैक्ट नंबर, ईमेल। सो कनैक्ट नंबर ते ईमेल ध्यान नाल भरियो क्योंकि तुहानू इंटरव्यू लई बुलाया जाएगा तो मैसेज ते ईमेल की जाएगी। तुहाडी एजुकेशन क्वालिफिकेशन, तुहाडे ते कोई कानूनी कार्रवाई तो नहीं हो रही। सो ये छोटा जिहा फार्म है, सो ये भर के तुसीं जमा करवा सकते हो। जो भी कैंडीडेट इंट्रस्ट रखते ने नीयर ने, अगली पोस्टां जानकारी तुहाडे नाल शेयर करते हैं। अगला इश्तिहार जिहड़ा जारी किया गया दफ्तर नगर निगम बटाला जिला गुरदासपुर के सफाई सेवका सीवरमैन दी असामियां लई भर्ती के संबंध में सूचना जारी की गई है।
ਸਥਾਨਕ ਸਰਕਾਰ ਪੰਜਾਬ ਚੰਡੀਗੜ੍ਹ ਦੇ ਵਿਭਾਗ ਵਿੱਚ ਨਗਰ ਨਿਗਮ ਬਟਾਲਾ ਦੁਆਰਾ ਹੇਠ ਲਿਖੀਆਂ ਅਸਾਮੀਆਂ ਲਈ ਬਿਨੈ ਪੱਤਰਾਂ ਦੀ ਮੰਗ ਹੈ ਜਿਹੜੀ ਉਹ ਕੀਤੀ ਜਾਂਦੀ ਹੈ ਅਸਾਮੀਆਂ ਨਾਲ ਸਫਾਈ ਸੇਵਕ ਹੈ ਟੋਟਲ ਅਸਾਮੀਆਂ ਜਿਹੜੀਆਂ 250 ਨੇ ਮਿਹਨਤਾਨਾ ਯਾਨੀ ਕਿ ਪੇ ਸਕੇਲ ਡਿਪਟੀ ਕਮਿਸ਼ਨਰ ਵੱਲੋਂ ਸਮੇਂ ਸਮੇਂ 'ਤੇ ਨਿਰਧਾਰਤ ਲੇਬਰ ਰੇਟਾਂ ਦੇ ਆਧਾਰ 'ਤੇ ਦਿੱਤਾ ਜਾਏਗਾ ਸੋ 25/9/2021 ਸ਼ਾਮ ਦੇ 5 ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਦੀ ਅਰਜ਼ੀਆਂ ਦੇ ਸਕਦੇ ਹੋ ਇਸ ਤੋਂ ਇਲਾਵਾ ਇਹਨਾਂ ਨੇ ਸਾਈਟ ਮੈਨਸ਼ਨ ਕੀਤੀ ਹੈ lgpunjab.gov.in ਤਾਂ ਇਸ 'ਤੇ ਜਾ ਕੇ ਬਾਕੀ ਦੀ ਜਾਣਕਾਰੀ ਜਿਹੜੀ ਤੁਸੀਂ ਲੈ ਸਕਦੇ ਹੋ ਜੋ ਵੀ ਨੀਅਰ ਨੇ ਇਸ ਜ਼ਿਲ੍ਹੇ ਦੇ ਨੇ ਅਪਲਾਈ ਕਰਨਾ ਚਾਹੁੰਦੇ ਨੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੈ ਅਗਲੀ ਅਪਡੇਟ ਹੈ ਜਿਹੜੀ ਉਹ ਪ੍ਰੋਫੈਸਰਾਂ ਲਈ ਹੈ ਜੋ ਕਾਫੀ ਦਿਨਾਂ ਤੋਂ ਧਰਨਾ ਲਗਾ ਕੇ ਬੈਠੇ ਹੋਏ ਨੇ ਪੰਜਾਬ ਯੂਨੀਵਰਸਿਟੀ ਸਮੇਤ ਸੂਬੇ ਦੀਆਂ ਸਾਰੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ 'ਚ UGC ਦੇ 7ਵੇਂ ਪੇ ਸਕੇਲ ਨੂੰ ਲਾਗੂ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਬੀਤੇ 10 ਦਿਨਾਂ ਤੋਂ ਧਰਨੇ 'ਤੇ ਬੈਠੇ ਪ੍ਰੋਫੈਸਰਾਂ ਨੂੰ ਅਗਲੇ ਹਫ਼ਤੇ ਖੁਸ਼ਖਬਰੀ ਜਿਹੜੀ ਉਹ ਮਿਲ ਸਕਦੀ ਹੈ ਪੂਰੇ ਪੰਜਾਬ 'ਚ ਪ੍ਰੋਫੈਸਰਾਂ ਦੇ ਵਿਰੋਧ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਹੁਣ ਮਾਮਲੇ 'ਚ ਗੰਭੀਰਤਾ ਨਾਲ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ ਸੋ ਇਹ ਮਾਮਲਾ ਜਿਹੜਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਦਰਬਾਰ ਤੱਕ ਜਿਹੜਾ ਪੁੱਜ ਚੁੱਕਾ ਹੈ ਪ੍ਰੋਫੈਸਰਾਂ ਨਾਲ ਜੁੜੇ ਇਸ ਮਾਮਲੇ ਨੂੰ ਲੈ ਕੇ 4 ਮੈਂਬਰਾਂ ਦੀ ਕਮੇਟੀ ਤੱਕ ਗਠਿਤ ਕਰ ਦਿੱਤੀ ਗਈ ਹੈ ਪੂਰੇ ਮਾਮਲੇ 'ਤੇ ਆਪਣੀ ਰਿਪੋਰਟ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਹਫ਼ਤੇ ਸੌਂਪ ਦੇਵੇਗੀ ਪੰਜਾਬ ਯੂਨੀਵਰਸਿਟੀ ਟੀਚਰਸ ਐਸੋਸੀਏਸ਼ਨ ਪੂਟਾ ਅਤੇ ਪੀਪਾ ਕਟੋ ਦੀ ਤਨਖਾਹ 'ਚ ਵਾਧੇ ਸੰਬੰਧੀ ਮੰਗ ਪੱਤਰ 'ਤੇ ਗੰਭੀਰਤਾ ਨਾਲ ਮੰਥਨ ਜਿਹੜਾ ਸ਼ੁਰੂ ਹੋ ਗਿਆ ਸਹੀ ਰਿਹਾ ਕਿ ਅਗਲੇ ਹਫ਼ਤੇ ਤੱਕ ਪ੍ਰੋਫੈਸਰਾਂ ਨੂੰ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ ਮਾਮਲੇ ਨੂੰ ਲੈ ਕੇ 20 ਸਤੰਬਰ ਨੂੰ ਹਾਈ ਪਾਵਰ ਕਮੇਟੀ ਮੁੱਖ ਮੰਤਰੀ ਅੱਗੇ ਪੂਰੇ ਮਾਮਲੇ ਦੀ ਰਿਪੋਰਟ ਰੱਖੇਗੀ ਅਗਲੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਮਾਮਲੇ 'ਚ ਤੁਰੰਤ ਕੋਈ ਫੈਸਲਾ ਜਿਹੜਾ ਉਹ ਲੈ ਸਕਦੀ ਹੈ UGC ਦੇ 7ਵੇਂ ਤਨਖਾਹ ਕਮਿਸ਼ਨ ਨੂੰ ਲੈ ਕੇ ਇਸ ਸਮੇਂ 25,000 ਤੋਂ ਵੱਧ ਪ੍ਰੋਫੈਸਰ ਵੱਖ ਵੱਖ ਸਿੱਖਿਆ ਸੰਸਥਾਵਾਂ ਦੇ ਵਿੱਚ ਪ੍ਰਦਰਸ਼ਨ ਹੈ ਜਿਹੜਾ ਉਹ ਕਰ ਰਹੇ ਨੇ ਇਸ ਤੋਂ ਇਲਾਵਾ PGU ਅਤੇ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਅਤੇ ਕਾਲਜ ਪ੍ਰੋਫੈਸਰ UGC 7ਵੇਂ ਪੇ ਸਕੇਲ ਨੂੰ ਲਾਗੂ ਕਰਨ ਲਈ ਬੀਤੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਰੈਗੂਲਰ ਦੇ ਨਾਲ ਹੀ ਸੈਂਕੜੇ ਕੰਟਰੈਕਟ ਅਤੇ ਗੈਸਟ ਪ੍ਰੋਫੈਸਰਾਂ ਨੂੰ ਹੀ ਨਵਾਂ ਤਨਖਾਹ ਪੇ ਸਕੇਲ ਲਾਗੂ ਨਾ ਹੋਣ ਕਾਰਨ ਆਰਥਿਕ ਤੌਰ 'ਤੇ ਨੁਕਸਾਨ ਹੋ ਰਿਹਾ ਕਾਲਜ ਅਤੇ ਯੂਨੀਵਰਸਿਟੀ ਪੱਧਰ 'ਤੇ ਗੈਸਟ ਅਤੇ ਕੰਟਰੈਕਟ ਪੱਧਰ 'ਤੇ 25,000 ਤਨਖਾਹ ਲੈਣ ਵਾਲੇ ਪ੍ਰੋਫੈਸਰਾਂ ਨੂੰ ਸੋਧੀ ਤਨਖਾਹ ਤੋਂ ਬਾਅਦ 55,000 ਤੋਂ ਵੱਧ ਤਨਖਾਹ ਮਿਲੇਗੀ ਗੈਸਟ ਲੈਕਚਰ ਦੀ ਰਾਸ਼ੀ ਵੀ 1,000 ਤੋਂ ਵੱਧ ਕੇ 1,500 ਤੱਕ ਹੋ ਜਾਵੇਗੀ ਰੈਗੂਲਰ ਪ੍ਰੋਫੈਸਰਾਂ ਦੀ ਤਨਖਾਹ ਵਿੱਚ ਵੀ 10 ਤੋਂ 15,000 ਤੱਕ ਦਾ ਵਾਧਾ ਹੋਣਾ ਜਿਹੜਾ ਉਹ ਤੈਅ ਹੈ ਸਰਕਾਰ ਤੋਂ ਪ੍ਰੋਫੈਸਰ ਸਿਰਫ ਆਪਣਾ ਹੱਕ ਮੰਗ ਰਹੇ ਨੇ ਲੰਬੇ ਸਮੇਂ ਤੋਂ ਪ੍ਰੋਫੈਸਰ ਇਸ ਦੇ ਲਈ ਸੰਘਰਸ਼ ਕਰ ਰਹੇ ਹਨ ਕੈਪਟਨ ਸਰਕਾਰ ਤੋਂ ਮਾਮਲੇ ਵਿੱਚ ਜਲਦ ਚੰਗੀ ਖਬਰ ਦੀ ਉਮੀਦ ਹੈ ਜਿਹੜੀ ਉਹ ਜਾਗੀ ਹੈ ਅਗਲੀ ਅਪਡੇਟ ਹੈ ਜੀ ਬੇਰੁਜ਼ਗਾਰੀ ਭੱਤੇ ਨਾਲ ਕੋਰੋਨਾ ਕਾਲ 'ਚ ਕਈਆਂ ਦੀ ਨੌਕਰੀ ਜਿਹੜੀ ਉਹ ਚਲੀ ਗਈ ਸੀ ਸਰਕਾਰ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦਿੰਦੀ ਹੈ ਬੇਰੁਜ਼ਗਾਰਾਂ ਨੂੰ ਭੱਤਾ ਦੇਣ ਲਈ ਸਰਕਾਰ ਨੇ ਅਟਲ ਬੀਮਤ ਕਲਿਆਣ ਯੋਜਨਾ ਦੇ ਨਾਲ ਜਿਹੜੀ ਇੱਕ ਸਕੀਮ ਹੈ ਜਿਹੜੀ ਉਹ ਸ਼ੁਰੂ ਕੀਤੀ ਹੈ ਇਸ ਯੋਜਨਾ ਤਹਿਤ 50,000 ਤੋਂ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਇਆ ਕਰਮਚਾਰੀ ਰਾਜ ਬੀਮਾ ਨਿਗਮ ਇਸ ਸਕੀਮ ਨੂੰ ਚਲਾਉਂਦਾ ਹੈ ਕੋਰੋਨਾ ਮਹਾਂਮਾਰੀ ਨੂੰ ਦੇਖਦੇ ਹੋਏ ਸਰਕਾਰ ਨੇ ਅਟਲ ਬੀਮਤ ਵਿਅਕਤੀ ਕਲਿਆਣ ਯੋਜਨਾ ਨੂੰ 30 ਜੂਨ 2022 ਤੱਕ ਵਧਾ ਦਿੱਤਾ ਇਸ ਤੋਂ ਪਹਿਲਾਂ ਯੋਜਨਾ 30 ਜੂਨ 2021 ਤੱਕ ਸੀ ਇਸ ਯੋਜਨਾ ਦੇ ਤਹਿਤ ਜਿਹੜਾ ਨੌਕਰੀ ਖੁੱਸਣ ਅਤੇ ਬੇਰੁਜ਼ਗਾਰ ਨੂੰ ਆਰਥਿਕ ਮਦਦ ਲਈ ਭੱਤਾ ਦਿੱਤਾ ਜਾਂਦਾ ਹੈ ਜੋ ਵਿਅਕਤੀ ਬੇਰੁਜ਼ਗਾਰ ਹੋਇਆ 3 ਮਹੀਨੇ ਲਈ ਇਸ ਭੱਤੇ ਦਾ ਫਾਇਦਾ ਉਠਾ ਸਕਦਾ ਹੈ 3 ਮਹੀਨੇ ਲਈ ਉਹ ਔਸਤ ਸੈਲਰੀ ਦਾ 50% ਕਲੇਮ ਕਰ ਸਕਦਾ ਹੈ ਬੇਰੁਜ਼ਗਾਰ ਹੋਣ ਦੇ 30 ਦਿਨਾਂ ਬਾਅਦ ਇਸ ਯੋਜਨਾ ਨਾਲ ਜੁੜ ਕੇ ਕਲੇਮ ਜਿਹੜਾ ਉਹ ਕੀਤਾ ਜਾ ਸਕਦਾ ਹੈ ਇਸ ਯੋਜਨਾ ਦਾ ਲਾਭ ਲੈਣ ਲਈ ESIC ਨਾਲ ਜੁੜੇ ਮੁਲਾਜ਼ਮ ESIC ਦੇ ਕਿਸੇ ਵੀ ਬ੍ਰਾਂਚ ਜਾਂ ਕਿਸ ਦੇ ਲਈ ਅਪਲਾਈ ਕਰ ਸਕਦੇ ਨੇ ਇਸ ਤੋਂ ਬਾਅਦ ESIC ਵੱਲੋਂ ਅਰਜ਼ੀ ਦੀ ਪੁਸ਼ਟੀ ਕੀਤੀ ਜਾਏਗੀ ਇਸ ਤੋਂ ਬਾਅਦ ਦਰੁਸਤ ਸਾਬਤ ਹੋਣ 'ਤੇ ਕਰਮਚਾਰੀ ਦੇ ਖਾਤੇ 'ਚ ਰਕਮ ਹੈ ਜਿਹੜੀ ਉਹ ਭੇਜ ਦਿੱਤੀ ਜਾਏਗੀ ਸੋ ਇਹਦਾ ਕੌਣ ਕੌਣ ਲਾਭ ਲੈ ਸਕਦਾ ਹੈ ਇਸ ਯੋਜਨਾ ਦਾ ਲਾਭ ਅਜਿਹੇ ਪ੍ਰਾਈਵੇਟ ਸੈਕਟਰ 'ਚ ਕੰਮ ਕਰਨ ਵਾਲੇ ਨੌਕਰੀ ਪੇਸ਼ਾ ਲੋਕ ਬੇਰੁਜ਼ਗਾਰ ਹੋਣ 'ਤੇ ਲੈ ਸਕਦੇ ਨੇ ਜਿਨ੍ਹਾਂ ਦਾ ਕੰਪਨੀ ਹਰ ਮਹੀਨੇ PF ESI ਸੈਲਰੀ 'ਚੋਂ ਕੱਟਦੀ ਹੈ ESI ਦਾ ਫਾਇਦਾ ਨਿੱਜੀ ਕੰਪਨੀਆਂ ਫੈਕਟਰੀਆਂ ਅਤੇ ਕਾਰਖਾਨਿਆਂ 'ਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਮਿਲਦਾ ਹੈ ਇਸ ਦੇ ਲਈ ESI ਕਾਰਡ ਬਣਦਾ ਹੈ ਕਰਮਚਾਰੀ ਇਸ ਕਾਰਡ ਜਾਂ ਫਿਰ ਕੰਪਨੀ ਤੋਂ ਲਿਆਉਂਦੇ ਗਏ ਦਸਤਾਵੇਜ਼ ਦੇ ਆਧਾਰ 'ਤੇ ਸਕੀਮ ਦਾ ਫਾਇਦਾ ਲੈ ਸਕਦੇ ਨੇ ESI ਦਾ ਲਾਭ ਉਹਨਾਂ ਮੁਲਾਜ਼ਮਾਂ ਲਈ ਉਪਲਬਧ ਹੈ ਜਿਨ੍ਹਾਂ ਦੀ ਮਾਸਕ ਆਮਦਨ 21,000 ਰੁਪਏ ਜਾਂ ਉਸ ਤੋਂ ਘੱਟ ਹੈ ਸੋ ਤੁਸੀਂ ਕਿਸ ਤਰ੍ਹਾਂ ਇਹ ਯੋਜਨਾ ਦਾ ਫਾਇਦਾ ਲੈ ਸਕਦੇ ਹੋ ਕਿਸ ਤਰ੍ਹਾਂ ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਹੋ ਸੋ ਇਹਨਾਂ ਦੀ ਸਾਈਟ ਹੈ www.esic.nic.in ਇਸ 'ਤੇ ਤੁਸੀਂ ਇਹ ਜੋ ਫਾਰਮ ਡਾਊਨਲੋਡ ਕਰ ਸਕਦੇ ਹੋ ਫਾਰਮ ਭਰ ਕੇ ਇਸ ਤੋਂ ਬਾਅਦ ਤੁਸੀਂ ESIC ਦੀ ਨਜ਼ਦੀਕੀ ਬ੍ਰਾਂਚ ਹੈ ਜਿਹੜੀ ਉਹਦੇ ਵਿੱਚ ਜਮ੍ਹਾਂ ਕਰਵਾਉਣਾ ਹੋਏਗਾ ਇਸ ਤੋਂ ਬਾਅਦ ਫਾਰਮ ਦੇ ਨਾਲ 20 ਰੁਪਏ ਦਾ ਨੌਨ ਜੁਡੀਸ਼ੀਅਲ ਸਟੈਂਪ ਪੇਪਰ ਅਤੇ ਨੋਟਰੀ ਦਾ ਐਫੀਡੇਵਿਟ ਵੀ ਲੱਗੇਗਾ ਇਹਦੇ ਵਿੱਚ AB1 ਤੋਂ ਲੈ ਕੇ AB4 ਫਾਰਮ ਜਮ੍ਹਾਂ ਕਰਵਾਇਆ ਜਾਏਗਾ ਇਸ ਤੋਂ ਬਾਅਦ ਗਲਤ ਆਚਰਣ ਕਾਰਨ ਨੌਕਰੀ ਜਾਣ 'ਤੇ ਜਿਹੜਾ
फायदा तुहानू नहीं मिलेगा। उन्हां लोकां नू स्कीम दा फायदा नहीं मिलेगा जिन्हां नू गलत आचरण की वजह करके कंपनी तो कढ़वाया गया है। इस तों इलावा अपराधिक मामला दर्ज होण जां स्वै इच्छा नाल रिटायरमेंट लैण वाले मुलाजम भी इस योजना का लाभ जिहड़ा नहीं लै सकते। सो ये हुण तक दीआं अपडेट्स ने जी, बाकी वैकेंसियां सी, बाकी इस तों इलावा जो अदर अपडेट्स सी, बाकी अगे जो जानकारी आएगी नाल दी नाल तुहाडे नाल शेयर करदे रहांगे। वीडियो नू अगे जरूर शेयर करदे करो। धन्यवाद जी।